अज बहुत खुशी वाला दिन है, थानू मिलाने दिशंत शर्मा ने जेडे इंटरनेशनल पहलवान आ प्रधान भी रहे पहलवान जी थोड़ा रोस्तम की आवाज से स्वागत करते हैं। शुक्रिया जी, बहुत बहुत धन्यवाद। पहलवान जी थानू पूरा वर्ल्ड देख रहे अज सारिया ढिड दरोल सीटनिया बिलकुल। आप बचपन तो शुरू करना, कदों तुसी रेसलिंग जम्मू च पैदावार हुए? हाँ, मैं जम्मू प्रॉपर सिटी च शालामार रघुनाथपुरा जिहड़ा बड़ा पुराना जम्मू शहर का जिहड़ा इलाका है उत्थे पैदा होया सी। ठीक है, मां पे दा की नाम है? मेरे पिता जी का नाम सी पंडित अर्जुन दास शर्मा। ठीक है जी। जिहड़े कि आपे पहलवान सी, अखाड़ा साडा जिहड़ा ना बीरंगी अखाड़ा जित्थों दा सी पैदावार आ, उह बिलकुल साडे घर तों कोई 50 मीटर ते सी। ठीक है जी। ते उह डेली सवेरे अखाड़े जांदे सी। लेकिन ज्यादातर मेहनत बहुत सी, मेहनती ज्यादा शौक सी। मैं भी अपने एक दिन मुंडा जिहड़ा पहलवान बनाउणा। हां, उन्हां नूं शौक सी कि पहले तो होना कि अपने लिए शौक सी, लेकिन बाद च उन्हां नूं फिर लग्या सी छोटा जिहड़ा धीरज है बड़ा अच्छा पहलवान सी, नेशनल मेडलिस्ट रहे मेरे बाद आए। ठीक है, दो पहलवान दो भरावां ही कीती पहलवान जी। जो तुहानू इदा लगा वे फादर नू भी लगा वे मेरा मुंडा पहलवान बनिया, केड़ी कोल सी जिहड़ी पहली? देखो पहले तो असि खाड़े चले जाते जिस दिन छुट्टी होनी सी स्कूल च। मैं स्कूल भी उत्थे जम्मू घर दे लागे सी उत्थे पढ़दे सी, ते उस टाइम हुंदा सी कि दो शिफ्टां हुंदियां सी स्कूल दियां ना, क्योंकि साडा स्कूल एक सवेरे शिफ्ट लगदी सी, एक हुंदी सी 12 बजे दे बाद। ठीक है, साडी क्लासां 12 बजे दे बाद वाली शिफ्ट दियां सी, इस करके असि खाड़े चले जाना। ब्रेक लग गई तो मेरे को टाइम ज्यादा हो गया, फिर फुल टाइम हो गया कि मैं हुण की करा। ठीक है, मेनू समझ नहीं सी आंदी सी कि मैं हुण की करना। एक बारी ब्रेक लगी, फिर ओह्दे बाद दोबारा लग गई। ठीक है जी। ते ओ उधर ब्रेक लगदी है, उधर मेरी पहलवानी जेड़ी है ओ मेरे ते सख्ती हुंदी है। परफॉर्मेंस नहीं, परफॉर्मेंस दी मेहनत मेरे ते, मेरे फादर ने मेनू उत्थे जोर लगाना शुरू कर दिता। ठीक है जी। तो ओ लगांदे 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 फिर बस फिर असीं अगले बारी क्लियर कर ले। लेकिन फिर उत्थों मेनू लगा कि भाई उन्होंने मेहनत करे, लेकिन शुरुआत च मैं काफी प्रिपेयर नहीं सी कि पहलवानी करनी है, लेकिन उन्हों वो प्रिपेयर सी कि उन्होंने सी कि भाई पहलवानी करानी है। मैं किन्नी क मेहनत उदो पहलवान जी लाउंदे सी? देखो पहल मेहनत इन्नी सी साडी कि सवेरे उठ के असीं खाड़े चले जाना, सवेरे कोई 4-4:30 बजे आप ही उठ जांदे सी। ठीक है, लै के पहले उन्होंने मैनू उत्थे जम्मू दे कोल ही घूमट है एक एरिया उत्थे पुराना राजे जमाने दियां पौड़ियां हुंदियां सी उत्थे। ठीक है, उत्थे साडे फिर होर भी फिर मेरे उस्ताद मेरे आ गए, एक रजिंदर सिंह बेदी सी सरदार जी सी, ओह बड़े शौकीन सी पहलवानी दे। ठीक है, उन्होंने भी लगा भाई ये बंदा पहलवानी कर सकदा है, उन्होंने सवेरे 4 बजे आना मेनू लै के घूमट ते लै जाना। ठीक है, फिर उत्थे मेनू दौड़ाना, फिर असीं आंदे बाकी मेनू रस्ते च कितें जूस पिलाना या कितें दही वगैरा खाना ये वो। ठीक है, बिलकुल पुराने स्टाइल, बिलकुल पुराने स्टाइल, पहले खाड़े जांदे मैं 50 वारी रस्ता चढ़ना ही चढ़ना, खांदे रहे औले दे मुरब्बे जां मेहनत तो पहला पूरी खुराक भी नाल उही चलदी सी कि नहीं? नहीं नहीं, खुराक ते फिर बाद जिले ते पहले स्टार्टिंग च ते नॉर्मल सी, लेकिन आस्ता आस्ता फिर ते पूरा जो शरदाइयां वगैरह जां सवेरे उत्थों खाड़े मेहनत करके जिले खाड़े तो आना औले शरदाई सवेरे सी। एक कोई पुराना मेरा उस्ताद सी जगिंदर उस्ताद जिहड़ा कि दिल्ली तो आया, जिन्हां नूं पग दित्ती है अज उन्होंने पग दी, पाकिस्तान दे टाइम दे पहलवान सी जगिंदर पहलवान, चंगी राम खाड़े होंदे सी पहले। ठीक है जी। ते बुद्ध सिंह पहलवान भी उन्हां दा हत्थों निकलिया सी, ओह कनाडा चले गए बाद च, ओह भी उत्थे उन्हां कोल कीती चांदी, उन्हां दा ही उस्ताद सी ओह। ठीक है जी। बुद्ध सिंह मेरा गुरु भाई है किसम दा, क्या बात है। ओह फिर ओह असीं उन्हां नूं जम्मू लाया सी, मेरे फादर ते
ਰਜਿੰਦਰ ਸਿੰਘ ਬੇਦੀ ਜੀ ਦਾ ਮੈਂ ਨਾਂ ਲੈ ਰਿਹਾ ਠੀਕ ਹੈ ਤਾਂ ਕਿ ਮੈਨੂੰ ਭਲਵਾਨੀ ਕਰਵਾਉਣ ਲਈ ਫਿਰ ਉਹਨਾਂ ਨੇ ਇੱਕ ਨਵਾਂ ਇੱਕ ਚੀਜ਼ ਐਡ ਕਰ ਦਿੱਤੀ ਕਿ ਇੱਕ ਦਹੀਂ ਦੇ ਵਿੱਚ ਨਾ ਸ਼ਾਮੀ ਦੁੱਧ ਦੇ ਉਹਨੂੰ ਘਿਓ ਨੂੰ ਇਕੱਠਾ ਕਰਕੇ ਤੇ ਜਮਾ ਦੇਣਾ ਸਵੇਰੇ ਉੱਠ ਕੇ ਫਿਰ ਉਹ ਅਸੀਂ ਫੈਂਟਾ ਮਾਰ ਕੇ ਕੋਈ ਉਹ ਪਾ ਡੇਢ ਪਾ ਦਹੀਂ ਬਣ ਕੇ ਹੋਣਾ ਤੇ ਦਹੀਂ ਨੂੰ ਪੀ ਜਾਣਾ ਸਵੇਰੇ ਉੱਠ ਕੇ ਤਾਂ ਫਰਕ ਤਾਂ ਨਿਕਲਦਾ ਜਿਹੜੇ ਪਾਕਿਸਤਾਨੀ ਜਿੱਦਾਂ ਸਮਝ ਲਓ ਦੌਰ ਹੈ ਉਹਨਾਂ ਨੇ ਖਾਣਾ ਖੁਰਾਕ ਦਾ ਤਾਂ ਫਰਕ ਉਹ ਪੁਰਾਣੀ ਖੁਰਾਕ ਹੈ ਸੀ ਉਸ ਟਾਈਮ ਤੇ ਹੁਣ ਤੇ ਚਲੋ ਇਹ ਕਾਫੀ ਪੁਰਾਣੀ ਗੱਲ ਹੈ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ ਕੋਈ 85-86 ਦੇ ਟਾਈਮ ਦੀ ਜਿਸ ਟਾਈਮ ਮੈਂ ਨਵਾਂ ਨਵਾਂ ਲਈ 83 ਚ ਤੇ ਮੈਂ ਦਸਵੀਂ ਸੀ ਤੇ ਉਹਦੇ ਬਾਅਦ ਫਿਰ ਅਖਾੜੇ ਆ ਗਏ ਫਿਰ ਉਹ ਫਿਰ ਤਾਂ ਚੱਲਦਾ ਗਿਆ ਫਿਰ ਅੱਗੇ ਜਿਹੜਾ ਮੇਰਾ ਉਸਤਾਦ ਸੀ ਉਹ ਪਾਕਿਸਤਾਨ ਚ ਵੀ ਕਾਫੀ ਦੇਰ ਰਹਿ ਕੇ ਆਇਆ ਸੀ ਖੁਰਾਕ ਦਾ ਪਤਾ ਉਹਨਾਂ ਨੂੰ ਪਤਾ ਸੀ ਬਈ ਕੀ ਕਰਵਾਉਣਾ ਜੀ ਉਹ ਮੇਰੇ ਫਾਦਰ ਨੂੰ ਕਹਿੰਦੇ ਸੀ ਫਾਦਰ ਫਿਰ ਮੈਨੂੰ ਅੱਗੇ ਕਰਦੇ ਸੀ ਉਹਦੇ ਬਾਅਦ ਮੈਂ ਅਖਾੜੇ ਅਸੀਂ ਰੱਖਿਆ ਸੀ ਉਹਨਾਂ ਦਾ ਇੱਕ ਮੇਰਾ ਹੋਰ ਉਸਤਾਦ ਸੀ ਅੱਛਾ ਜੀ ਉਹ ਸੀ ਉਹਦਾ ਨਾਂ ਸੀ ਚੰਮਣ ਉਸਤਾਦ ਠੀਕ ਹੈ ਜੀ ਉਹਨਾਂ ਨੇ ਇੱਕ ਨਵੀਂ ਚੀਜ਼ ਲਿਆਂਦੀ ਉਦੋਂ ਵੀ ਇੱਕ ਦਾ ਸੰਤੋਲਾ ਬਣਾਇਆ ਉਹਨਾਂ ਨੇ ਠੀਕ ਹੈ ਜੀ ਸੰਤੋਲਾ ਬਣਾਇਆ ਉਹ ਕੋਈ ਲੱਕੜ ਦਾ ਬੜਾ ਮੋਟਾ ਕੋਈ ਸ਼ਤੀਰ ਲੈ ਕੇ ਉਹਨੂੰ ਕੱਟ ਕੇ ਉਹਨੂੰ ਉਹਦੇ ਵਿੱਚ ਹੈਂਡਲ ਲਗਾ ਕੇ ਹੌਲੀ ਵੀ ਅਖਾੜੇ ਸਾਡੇ ਪੈਦਾ ਕਿਆ ਬਾਤ ਹੈ ਉਹ ਫਿਰ ਮੈਂ ਕੋਈ ਉਹਨੂੰ ਆਪਣੇ ਤੇ ਕੰਧੇ ਤੇ ਰੱਖ ਕੇ ਤੇ ਉਹਨੂੰ ਅਸੀਂ ਫੇਰਨਾ ਉਹਦੇ ਨਾਲ ਆਰਾਮ ਦੇ ਪਹਿਲਵਾਨ ਇਦਾਂ ਕਰਦੇ ਉਹਨਾਂ ਦਾ ਪਤਾ ਨਹੀਂ ਉਦੋਂ ਤਾਂ ਮੈਨੂੰ ਇਹ ਮੈਂ ਗੱਲ ਕਰ ਰਿਹਾ 85-30 ਕਿਲੋ ਦਾ ਫਿਰ 40 ਕਿਲੋ ਦਾ ਫਿਰ ਇੱਕ ਟਾਈਮ ਆਉਂਦੇ ਉਧਰ ਕੋਈ 70 ਕਿਲੋ ਦਾ ਸੰਤੋਲਾ ਲੈ ਕੇ ਨਾਲ ਅਸੀਂ ਇੱਥੇ ਰੱਖ ਲੈਣਾ ਉਹਦੇ ਬਾਅਦ ਉਹਨੂੰ ਫੇਰਦੇ ਆ ਘੁਮਾ ਕੇ ਉਹ ਮੇਰੀ ਮੇਨ ਤੋਂ ਹੀ ਸੀ ਜਿਆਦਾ ਜ਼ੋਰ ਨਾ ਵੀ ਹੋਣ ਕਈ ਵਾਰੀ ਹੁੰਦਾ ਕਿ ਕਈ ਪਹਿਲਵਾਨ ਨਹੀਂ ਮਿਲਦੇ ਕਿਉਂਕਿ ਜੰਮੂ ਪਹਿਲਵਾਨੀ ਕੋਈ ਇੰਨੀ ਫੇਮਸ ਨਹੀਂ ਸੀ ਹੈ ਉਸ ਕਰਕੇ ਉਸ ਟਾਈਮ ਸਾਨੂੰ ਜ਼ੋਰ ਨਹੀਂ ਮਿਲਣੇ ਤੇ ਸੰਤੋਲਾ ਮੈਂ 300-350 ਫੇਰਦਾ ਨਾ ਉਹਦੇ ਚ ਮੇਰੇ ਜ਼ੋਰ ਵੀ ਹੋ ਜਾਣੇ ਤੇ ਨਾਲ ਹੋਰ ਵੀ ਬਾਕੀ ਚੀਜ਼ਾਂ ਹੋ ਜਾਣੀਆਂ ਉਹਦੇ ਇਲਾਵਾ ਫਿਰ ਫੱਟਾ ਖਿੱਚਣਾ ਇਹ ਕਰਨਾ ਉਹ ਕਰਨਾ ਉਹ ਸਾਰਾ ਖਾੜਾ ਗੁੱਟਣਾ 2-3 ਵਾਰ ਖਾੜਾ ਗੁੱਟਣਾ ਤੇ ਪਿੱਛੇ ਬਿਠਾ ਕੇ 5-5-6-6 ਬੰਦੇ ਫਿਰ ਉਹ ਖਾੜਾ ਨੂੰ ਕਰਨਾ ਜਿਹੜੀ ਪੁਰਾਣੀ ਭਲਵਾਨੀ ਸੀ ਅਸੀਂ ਉਹੀ ਕੀਤੀ ਸਾਰੀ ਉਦੋਂ ਕੋਈ ਨਾਲ ਗੱਦੇ ਤੇ ਨਹੀਂ ਸੀ ਉਦੋਂ ਨਹੀਂ ਸੀ ਗੱਦਾ ਮੈਂ ਕਦੇ ਦੇਖਿਆ ਨਹੀਂ ਸੀ ਉਦੋਂ ਕੀਤਾ 86 ਮੈਂ ਤੁਹਾਨੂੰ ਸੁਣਾਉਂਦਾ ਕਿ 86 ਚ ਮੈਂ ਗਿਆ ਪਹਿਲੀ ਵਾਰੀ ਪੂਨਾ ਉੱਥੇ ਸਭ ਜੂਨੀਅਰ ਨੈਸ਼ਨਲ ਸੀ ਠੀਕ ਹੈ ਜੀ ਉਦੋਂ ਤੱਕ ਮੈਂ ਗੱਦਾ ਨਹੀਂ ਸੀ ਦੇਖਦਾ ਨਾ ਮੈਨੂੰ ਪਤਾ ਕਿ ਭਾਈ ਕਿਹੜਾ ਪੁਆਇੰਟ ਲੈਣਾ ਕਿਸ ਤਰ੍ਹਾਂ ਲੈਣਾ ਕਿੰਨੇ ਪੁਆਇੰਟ ਮਿਲਦੇ ਨੇ ਕੁਸ਼ਤੀ ਦੇ ਜਿਸ ਟਾਈਮ ਮੈਂ ਪਹਿਲੀ ਵਾਰੀ ਗੱਦੇ ਤੇ ਚੜਿਆ ਤੇ ਮੈਨੂੰ ਇਹ ਲੱਗਾ ਕਿ ਕਰਨਾ ਕੀ ਹੈ ਲੇਕਿਨ ਇਹ ਕਿ ਮੈਂ ਤਿਆਰ ਪੂਰਾ ਸੀ ਪੂਰੀ ਫਿਟਨੈਸ ਪੂਰੀ ਸੀ ਤੇ ਮੈਂ ਉਹ ਕਰਦੇ ਕਰਦੇ ਕਿਉਂਕਿ ਉਹ ਸਭ ਜੂਨੀਅਰ ਚ ਤੁਹਾਨੂੰ ਪਤਾ ਹੀ ਹੈ ਕਾਫੀ ਕੰਪੀਟੀਸ਼ਨ ਦਾ ਸਟੇਟਾਂ ਦੇ ਬੱਚੇ ਹੁੰਦੇ ਤੇ ਮੈਂ ਪਹਿਲੀ ਵਾਰ ਹੀ ਉੱਥੇ ਫ੍ਰੀ ਸਟਾਈਲ ਚ ਫਸਟ ਹਨੂਮਾਨ ਅਖਾੜੇ ਦੇ ਦਿੱਲੀ ਦੇ ਸਾਰੇ ਆਏ ਉੱਥੇ ਉਹ ਵੀ ਹੈਰਾਨ ਹੋ ਗਏ ਇਹ ਕਿਥੋਂ ਆ ਗਿਆ ਜੰਮੂ ਤੋਂ ਬੰਦਾ ਸਰੀਰ ਬਹੁਤ ਸੋਹਣਾ ਸੀ ਉਦੋਂ ਰਹਿਣ ਤੁਹਾਡਾ ਗੋਰਾ ਸੀ ਬਿਲਕੁਲ ਕੋਈ ਵਧੀਆ ਸਿੱਧਾ ਕੋਈ ਮਸਕਲਰ ਬਾਡੀ ਨਹੀਂ ਸੀ ਸਟਾਈਲ ਪੂਰਾ ਬਾਲਾਂ ਦਾ ਵੀ ਉਦੋਂ ਪੂਰਾ ਸਟਾਈਲ ਹੁੰਦਾ ਸੀ ਜਿੰਦਾ ਪਹਿਲਵਾਨ ਨਹੀਂ ਕਹਿਣਾ ਤੇ ਗਾਂਜੇ ਕਰਾ ਲੈ ਇਦਾਂ ਦਾ ਨਹੀਂ ਮੈਨੂੰ ਉਸ ਤਰ੍ਹਾਂ ਥੋੜਾ ਜਿਹਾ ਨਾ ਮੈਂ ਆਪਣੇ ਆਪ ਨੂੰ ਕੰਫਰਟੇਬਲ ਨਹੀਂ ਸੀ ਲੱਗਦਾ ਮੈਨੂੰ ਸਭ ਤੋਂ ਲੱਗਦਾ ਸੀ ਕਿ ਕੰਨ ਟੁੱਟ ਜਾਂਦਾ ਮੈਂ ਦੇਖਦਾ ਸੀ ਪਹਿਲਵਾਨਾਂ ਦੇ ਕੰਨ ਟੁੱਟੇ ਤੇ ਮੈਨੂੰ ਲੱਗਦਾ ਯਾਰ ਮੇਰੇ ਨਹੀਂ ਟੁੱਟਣਾ ਚਾਹੀਦਾ ਮੇਰਾ ਧਿਆਨ ਵੀ ਰਿਹਾ ਕਿ ਮੈਂ ਕਈ ਵਾਰ ਜਦੋਂ ਜ਼ੋਰ ਵੀ ਕਰਨਾ ਸੀ ਕੰਨ ਚ ਮੈਂ ਤੇਲ ਤੂਲ ਲਗਾ ਲੈਣਾ ਪਹਿਲੇ ਸਵੇਰੇ ਹੀ ਨਾ ਛਿੰਜ ਕੁਸ਼ਤੀ ਵੀ ਕਿਤੇ ਹੋਣੀ ਤੇ ਮੈਂ ਕੰਨਾਂ ਚ ਮੈਂ ਬੜਾ ਇਹਨੂੰ ਮੈਨੂੰ ਲੱਗਦਾ ਸੀ ਕਿ ਕੰਨ ਨਾ ਟੁੱਟਣ ਤੇ ਇੱਦਾਂ ਹੀ ਠੀਕ ਹੈ ਮਤਲਬ ਰਸ਼ੀਅਨ ਜਿਹੜੇ ਨਾ ਉਹ ਐਕਸਰਸਾਈਜ਼ ਵੀ ਇੱਦਾਂ ਕਰਦੇ ਆ ਕੰਨਾਂ ਨੂੰ ਨਾਲ ਮਾੜਾ ਮਾੜਾ ਐਕਸਰਸਾਈਜ਼ ਨਾਲ ਮਲਦੇ ਆ ਜਦੋਂ ਐਕਸਰਸਾਈਜ਼ ਦੇ ਨਾਲ ਵੀ ਥੋੜਾ ਜਿਹਾ ਹੱਥੋਂ ਤੋਂ ਬੱਜੇ ਟੁੱਟਣ ਨਾ ਜਿੱਦਾਂ ਹੱਡੀ ਆ ਨਾ ਵਿੱਚ ਹੱਡੀ ਆ ਕਰਨਾ ਡਿਪੈਂਡ ਕਰਦਾ ਕਿ ਤੁਹਾਡੇ ਉਹ ਜਿਹੜੇ ਉਹ ਹੱਡੀ ਕਿੰਨੀ ਹਾਰਡ ਹੈ ਉਹਦੇ ਉਹ ਛੇਤੀ ਟੁੱਟਦੇ ਹੁੰਦਾ ਤੇ ਮੈਨੂੰ ਲੱਗਦਾ ਕਿ ਹੋ ਸਕਦਾ ਕਿ ਮੇਰਾ ਬਾਡੀ ਇੰਨੀ ਮਸਕੁਲਰ ਨਹੀਂ ਸੀ ਆਇਆ ਤੇ ਕੰਨ ਵੀ ਫਿਰ ਉਸ ਤਰ੍ਹਾਂ ਦੇ ਹੋਣੇ ਨਰਮ ਕੰਨ ਸੀ ਤੇ ਕਈ ਵਾਰੀ ਹੋਇਆ ਵੀ ਆ ਹੱਥ ਵੀ ਵੱਜਣੇ ਕਿਉਂਕਿ ਤੁਹਾਨੂੰ ਪਤਾ ਜਿਹੜਾ ਕੁਸ਼ਤੀ ਬੰਦਾ ਕਰ ਰਿਹਾ ਹੋਵੇ ਤੇ ਅਗਲੇ ਧਰੋੜਾ ਮਾਰ ਇਹ ਕਰਦੇ ਲੇਕਿਨ ਬਚਾ ਹੀ ਰਿਹਾ ਕਿ ਇਹ ਬਹੁਤ ਵਧੀਆ ਰੈਸਲਿੰਗ ਤੁਸੀਂ ਕੀਤੀ ਜ਼ਰੂਰੀ ਨਹੀਂ ਕੰਨ ਤੜਾ ਕੇ ਭਲਵਾਨ ਬਣਨਾ ਨਹੀਂ ਨਹੀਂ ਕਹਿੰਦੇ ਰਿਜ਼ਲਟ ਬੋਲਣੇ ਚਾਹੀਦੇ ਆ ਉਹ ਤੁਸੀਂ ਬੁਲਾਏ ਆ ਪਰ ਸਟੈਪ ਬਾਏ ਸਟੈਪ ਚੱਲਾਂਗੇ ਜਦੋਂ ਪਹਿਲੀ ਕੋਲ ਗੋਲਬਾਗ ਇੱਧਰ ਆਏ ਆ ਜੋ ਤੁਸੀਂ ਲੜੀਆਂ ਆ ਕੇ ਅੰਮ੍ਰਿਤਸਰ ਗੋਲਬਾਗ ਬੇਸਿਕਲੀ ਅਸੀਂ ਨਾ ਜਦੋਂ ਮੈਂ ਤੁਹਾਡੇ ਨਾਲ ਗੱਲ ਕਰਦੇ ਆ ਗੋਲਬਾਗ ਅਸੀਂ ਸੈਚਰਡੇ ਨੂੰ
ਸ਼ਾਮ ਨੂੰ ਕਈ ਵਾਰੀ ਅਸੀਂ ਜੰਮੂ ਤੋਂ ਟ੍ਰੇਨ ਚਲਦੀ ਸੀ ਇੱਧਰ ਨੂੰ ਨਿਕਲੇ ਪੰਜਾਬ ਵੱਲੋਂ ਫਿਰ ਪੰਜਾਬ ਉਦੋਂ ਥੋੜੀ ਜਿਹੀ ਮਿਲੀਟੈਂਸੀ ਵਗੈਰਾ ਵੀ ਹੁੰਦੀ ਸੀ ਥੋੜਾ ਟਾਈਮ ਉਸ ਟਾਈਮ ਤੁਹਾਨੂੰ ਪਤਾ ਹੀ ਹੈ ਤੇ ਸ਼ਾਮੀ ਅਸੀਂ ਨਿਕਲਣਾ ਕਈ ਵਾਰ ਤੇ ਸਵੇਰੇ ਆਈ ਪਹੁੰਚਣਾ ਅੰਮ੍ਰਿਤਸਰ ਠੀਕ ਹੈ ਜੀ ਅੰਮ੍ਰਿਤਸਰ ਗੋਲਬਾਗ ਅਖਾੜੇ ਵਿੱਚ ਦੰਗਲ ਹੁੰਦੇ ਸੀ ਹਾਂ ਜੀ ਹੁਣ ਪਤਾ ਨਹੀਂ ਹਰ ਸੰਡੇ ਕਿ ਸੈਚਰਡੇ ਹਰ ਸੰਡੇ ਹੁਣ ਪਤਾ ਨਹੀਂ ਹੁੰਦੇ ਨਹੀਂ ਹੁੰਦੇ ਉੱਥੇ ਮੈਨੂੰ ਕੋਈ ਆਈਡੀਆ ਨਹੀਂ ਹੈ ਉਹ ਫਿਰ ਅਸੀਂ ਸਾਡਾ ਤੇ ਇੱਕ ਤੇ ਜੇਬ ਖਰਚਾ ਵੀ ਨਿਕਲ ਜਾਂਦਾ ਸੀ ਹਾਂ ਜੀ ਹਾਂ ਜੀ ਤੇ ਦੂਜਾ ਸਾਨੂੰ ਐਕਸਪੋਜ਼ਰ ਮਿਲ ਜਾਂਦਾ ਸੀ ਉਦੋਂ ਘੋੜਾ ਕਿੰਨਾ ਕਿੰਨਾ ਉੱਥੇ ਕੋਈ ਨਹੀਂ ਜਾਂਦਾ ਉੱਥੇ ਮੇਰੀ ਬੜੀ ਮੁੰਡੇ ਨਾਲ ਕੋਈ ਇੱਕ ਬਿੱਲਾ ਬਿੱਲਾ ਹੁੰਦਾ ਸੀ ਇੱਕ ਕੋਈ ਉਹ ਲੱਡੂ ਪਹਿਲਵਾਨ ਸੀ ਹਾਂਜੀ ਛੋਟੇ ਬੇਟਾ ਛੋਟੇ ਉਹ ਛੋਟੇ ਸੀ ਮੈਂ ਵੀ ਛੋਟਾ ਸੀ ਛੋਟਾ ਹੀ ਸੀ ਉਦੋਂ ਮੈਂ ਵੀ 11ਵੀਂ 12ਵੀਂ ਪੜਦਾ ਹਾਂ ਜਾਂ 10ਵੀਂ ਵੇਟ ਵੀ ਇੰਨਾ ਘੱਟੇ ਸੀ ਵੇਟ ਵੀ ਘੱਟ ਸੀ ਉਦੋਂ ਕੋਈ ਮੇਰੇ ਹਿਸਾਬ ਨਾਲ ਕੋਈ 80 ਦੇ ਲਗਭਗ ਸੀ ਕਿਲੋ ਨਾ ਬਿਲਕੁਲ ਨਹੀਂ ਨਵਾਂ ਹੀ ਸੀ ਉਦੋਂ ਨਵੀਂ ਤਾਂ ਸਾਨੂੰ ਇਹ ਸੀ ਸਾਡਾ ਖਰਚਾ ਨਿਕਲ ਜਾਂਦਾ ਸਵੇਰੇ ਅਸੀਂ ਸ਼ਾਮੀ ਲੱਭ ਜਾਣੇ ਪੈਸੇ ਅੰਮ੍ਰਿਤਸਰ ਹੀ ਵੈਸੇ ਸ਼ੌਕੀਨ ਬੜੇ ਸੀ ਸਹੀ ਗੱਲ ਥੋੜਾ ਲਾਈਕ ਵੀ ਕਰਦੇ ਸੀ ਤੇ ਉਹਨਾਂ ਨੇ ਫਿਰ ਅਸੀਂ ਸੋਮਵਾਰ ਸਵੇਰੇ ਫਿਰ ਜੰਮੂ ਪਹੁੰਚਣਾ ਫਿਰ ਦੂਜੇ ਦਿਨ ਫਿਰ ਲੱਗ ਪੈਣਾ ਉਹ ਵੀ ਇੱਕ ਮੈਨੂੰ ਲੱਗਦਾ ਕਿ ਥੋੜਾ ਜਿਹਾ ਝਾਕਾ ਤੁਹਾਨੂੰ ਮਿਲ ਖੁੱਲ ਗਿਆ ਕਿ ਕੁਸ਼ਤੀ ਦੇ ਵਿੱਚ ਭਾਈ ਕਈ ਲੋਕ ਹੁੰਦੇ ਨਾ ਭਾਈ ਮਿਹਨਤ ਹੀ ਕਰਦੇ ਰਹਿੰਦੇ ਲੇਕਿਨ ਮੌਕੇ ਦੇ ਡਰ ਜਾਂਦੇ ਜਾਂ ਪ੍ਰੈਸ਼ਰ ਰਹਿੰਦਾ ਹਰ ਸੰਡੇ ਘੋੜਨਾ ਕਿਉਂਕਿ ਜੀਦਾਰੀ ਵੱਧ ਹੀ ਹੁੰਦਾ ਨਹੀਂ ਉਹ ਫਿਰ ਉਹ ਕਰਦੇ ਕਰਦੇ ਫਿਰ ਅਸੀਂ ਲੋਕਲ ਜੰਮੂ ਦੇ ਵਿੱਚ ਕਾਫੀ ਛਿੰਝਾਂ ਵਗੈਰਾ ਵੀ ਹੁੰਦੀਆਂ ਠੀਕ ਹੈ ਜੀ ਤੇ ਫਿਰ ਆਸਤਾ ਆਸਤਾ ਉਹ ਛਿੰਝਾਂ ਵੀ ਚਲੇ ਜਾਣਾ ਕਿਹੜੇ ਕਿਹੜੇ ਪਹਿਲਵਾਨ ਪਹਿਲਵਾਨ ਜੀ ਘੋੜਾ ਹੋ ਚੁੱਕਿਆ ਦੇਖੋ ਉਸ ਟਾਈਮ ਦੇ ਜਿੰਨੇ ਵੀ ਆਲਮੋਸਟ ਸਟਾਫ ਦੇ ਜਿੰਨੇ ਵੀ ਪਹਿਲਵਾਨ ਸੀ ਪੰਜਾਬ ਦੇ ਜਾਂ ਜਿਸ ਤਰ੍ਹਾਂ ਵੀ ਤੁਸੀਂ ਕਹੋ ਆਲਮੋਸਟ ਸਾਰੇ ਨਾਲ ਹੀ ਹੋਈਆਂ ਸੀ ਮੇਰੀਆਂ ਬੁੱਲਾਂ ਅੱਜ ਪੂਰਾ ਵਰਲਡ ਦੇਖ ਰਿਹਾ ਆਪਾਂ ਨੂੰ ਹੁਣ ਕਹਿਣਾ ਵੀ ਆਪਾਂ ਉਹਨਾਂ ਦੇ ਰੂਹ ਰੂਹ ਕਰਨੀਆਂ ਤਾਂ ਨਾਂ ਜ਼ਰੂਰ ਦੱਸਣੇ ਆ ਕਿੱਦਾਂ ਕਿੱਦਾਂ ਹੋਈਆਂ ਘੋਲਾਂ ਤੁਹਾਡੀਆਂ ਦੇਖੋ ਤੁਹਾਡੇ ਟਾਈਮ ਦੇ ਜਿਹੜੇ ਆਪਣੇ ਜਦੋਂ ਤੁਸੀਂ ਕਮਾਰਜ ਬਣੇ ਆ ਉੱਥੇ ਮੰਨਣਾ ਨੇ ਹਾਂ ਮੰਨਣਾ ਨੇ ਮੈਂ ਲੜਦੇ ਦੋ ਤਿੰਨ ਵਾਰ ਗਿਆ ਮੈਂ ਉੱਥੇ ਇੱਕ ਵਾਰੀ ਤਾਂ ਮੈਂ ਫਾਈਨਲ ਦੇ ਵਿੱਚ ਮੈਂ ਤੇ ਧੀਰੇ ਦੀ ਵੀ ਕੁਸ਼ਤੀ ਹੋਈ ਸੀ ਉੱਥੇ ਠੀਕ ਹੈ ਜੀ ਤੇ ਉੱਥੇ ਕਿਹਨੂੰ ਹਰਾ ਕੇ ਗਿਆ ਉਹ ਸਾਰੇ ਕੁਸ਼ਤੀ ਹੋਈ ਉੱਥੇ ਸ਼ਿੰਗਾਰੇ ਨਾਲ ਹੋਈ ਫਿਰ ਜੀ ਆਪਣੇ ਤਜਿੰਦਰ ਨਾਲ ਜਾਂ ਤਜਿੰਦਰ ਨਾਲ ਮੇਰੀ ਆਲ ਇੰਡੀਆ ਯੂਨੀਵਰਸਿਟੀ ਵੀ ਹੋਈ ਇੱਕ ਵਾਰੀ ਠੀਕ ਹੈ ਜੀ ਠੀਕ ਫਿਰ ਆਪਣੇ ਇੱਥੇ ਇੱਕ ਵਾਰੀ ਦੰਗਲ 'ਚ ਵੀ ਹੋਈ ਜੰਮੂ 'ਚ ਫਿਰ ਦੰਗਲ 'ਚ ਛਿੰਝਾਂ ਵਗੈਰਾ ਜੰਮੂ 'ਚ ਕਾਫੀ ਹੁੰਦੀਆਂ ਸੀ ਤੇ ਕਾਫੀ ਪਹਿਲਵਾਨ ਪੰਜਾਬੀ ਜਿੰਨੇ ਵੀ ਆਏ ਸੀ ਉਸ ਟਾਈਮ ਦੇ ਸਾਰੇ ਜਿੱਤੇ ਹਾਂ ਇਹ ਆਪਣੇ ਹੁਣ ਚਲੋ ਜਿੱਤੇ ਜਾਂ ਜੋ ਵੀ ਹੈ ਲੇਕਿਨ ਫਾਈਨਲ ਤੇ ਤਾਂ ਅਜੇ ਤੱਕ ਪਹੁੰਚਦਾ ਹਾਂ ਨਹੀਂ ਨਹੀਂ ਬਿਲਕੁਲ ਉਸ ਟਾਈਮ ਫਿਰ ਆਪਣੇ ਐਂਥਨੀ ਪਹਿਲਵਾਨ ਨਾਲ ਹੋਈਆਂ ਕੀ ਬਾਤ ਫਿਰ ਇਹ ਆਪਣੇ ਬਿੱਲਾ ਸੀ ਦਾਰਾ ਪਹਿਲਵਾਨ ਹੁੰਦਾ ਰਿਹਾ ਫਿਰ ਜੀ ਆਪਣੇ ਜਿੰਨੇ ਵੀ ਆਲਮੋਸਟ ਜਿੰਨੇ ਵੀ ਪਹਿਲਵਾਨ ਕੁਲਦੀਪ ਨਾਲ ਹੋਈਆਂ ਦੋ ਤਿੰਨ ਕੁਸ਼ਤੀਆਂ ਹੋਈਆਂ ਮੇਰੇ ਕੁਲਦੀਪ ਨਾਲ ਸਾਡੇ ਤੋਂ ਮੋਹਰੇ ਐਡਵਾਂਸ ਉਦੋਂ ਛਿੰਦਾ ਪਹਿਲਵਾਨ ਹੋਣੇ ਹੁੰਦੇ ਸੀ ਪੱਟੀ ਦੇ ਵਿੱਚ ਆ ਛਿੰਦਾ ਪਹਿਲਵਾਨ ਜੀ ਬਹੁਤ ਵੱਡੇ ਚਾਂਸ ਮਿਲਿਆ ਹਾਂ ਹੁਣ ਉਹ ਆਉਂਦੇ ਸੀ ਜੰਮੂ ਜੰਮੂ ਉਹਨਾਂ ਨਾਲ ਇੱਕ ਵਾਰੀ ਕੁਸ਼ਤੀ ਹੋਈ ਸੀ ਮੇਰੀ ਠੀਕ ਹੈ ਜੀ ਤੇ ਉਹ ਵੀ ਠੀਕ ਰਹੀ ਕੁਸ਼ਤੀ ਉਹਨਾਂ ਨਾਲ ਇੱਥੇ ਜੰਮੂ 'ਚ ਹੀ ਹੋਈ ਸੀ ਉਹਦੇ ਬਾਅਦ ਫਿਰ ਉਹ ਆਏ ਨਹੀਂ ਇੱਕੋ ਵਾਰੀ ਕੁਸ਼ਤੀ ਹੋਈ ਸੀ ਉਹਨਾਂ ਨਾਲ ਲੇਕਿਨ ਉਹ ਬਹੁਤ ਵੱਡੇ ਪਹਿਲਵਾਨ ਸੀ ਅਸੀਂ ਉਹਨਾਂ ਦੀ ਸ਼ੁਰੂਆਤ ਸੀ ਦੰਗਲੀ ਆ ਕਹਿੰਦਾ ਦੰਗਲ 'ਚ ਘੋਲ ਘੋਲਣੀ ਪਈ ਹਾਂ ਅਸੀਂ ਅਖਨੂਰ ਦਾ ਕੋਲ ਇੱਕ ਪਿੰਡ ਆ ਉੱਥੇ ਗਏ ਸੀ ਤੇ ਉੱਥੇ ਹੀ ਆਏ ਸੀ ਉਹ ਬਹੁਤ ਵੱਡੇ ਪਹਿਲਵਾਨ ਸੀ ਅਸੀਂ ਵੀ ਉਦੋਂ ਥੋੜਾ ਜਿਹਾ ਆਸਤਾ ਆਸਤਾ ਜਿਲੇ ਬੰਦੇ ਨੂੰ ਝਾਕਾ ਖੁੱਲਦਾ ਜਾਂਦਾ ਫਿਰ ਉਹ ਕਹਿੰਦੇ ਜੀ ਮੈਂ ਮੈਨੂੰ ਇਹ ਸੀ ਕਿ ਮੈਂ ਕਦੇ ਨਾਂ ਨਹੀਂ ਸੀ ਕਰਦਾ ਠੀਕ ਹੈ ਜੀ ਉਹ ਮੇਰਾ ਨਾਂ ਹੈ ਮੈਨੂੰ ਕਹਿੰਦੇ ਸੀ ਸੰਤ ਤੇ ਉਹ ਪਤਾ ਨਹੀਂ ਸੰਤਾਂ ਲਈ ਰੂਹ ਹੀ ਸੀ ਤੇ ਜਿੰਨਾ ਮੈਂ ਕਹਿੰਦਾ ਪਈ ਮੈਂ ਵੱਡੀ ਦੇ ਲੜਨਾ ਜਿੰਨਾ ਲੜਨਾ ਲੜੋ ਅੱਛਾ ਅੱਛਾ ਕਦੀ ਮੈਂ ਇੱਕ ਟਾਈਮ ਐਸਾ ਆਇਆ ਕਿ ਮੈਂ ਫਿਰ ਉਹਦੇ ਬਾਅਦ ਥੱਲੇ ਆਇਆ ਹੀ ਨਹੀਂ ਉੱਪਰੇ ਘੋਲੇ ਚੜ੍ਹੀ ਉੱਪਰ ਹੀ ਵੱਡੀ ਦੇ ਵੱਡੀ ਝੰਡੀ ਦੇ ਘੋਲੇ ਇਹ ਨਹੀਂ ਦੇਖਣਾ ਕਿ ਕੌਣ ਹੈ ਕੌਣ ਨਹੀਂ ਹੈ ਤੇ ਇਹ ਕਿ ਚਲੋ ਉਸ ਟਾਈਮ ਦੇ ਪਹਿਲਵਾਨ ਗੁਰਮੁਖ ਸਿੰਘ ਸੀ ਸਰਵਣ ਸੀਗੇ ਇਹਨਾਂ ਨਾਲ ਘੋਲਾ ਸਰਵਣ ਨਾਲ ਵੀ ਮੇਰੀ ਕੁਸ਼ਤੀ ਹੋਈ ਸੀ ਇੱਕ ਵਾਰੀ ਬਰਾਬਰ ਹੋਈ ਸਾਡੀ ਮੈਂ ਬੜੀ ਬ੍ਰਾਹਮਣਾ ਪੈਂਦਾ ਜੰਮੂ ਦੇ ਕੋਲ ਹੀ ਠੀਕ ਹੈ ਜੀ ਤੇ ਉਹ ਇੱਕ ਅੱਧਾ ਘੰਟਾ ਕੋਈ ਅੱਧਾ ਘੰਟਾ 40 ਮਿੰਟ ਕੁਸ਼ਤੀ ਹੋਈ ਸੀ ਉਹਦੇ ਦੂਜੇ ਦਿਨ ਮੇਰੀ ਧੀਰੇ ਨਾਲ ਕੁਸ਼ਤੀ ਹੋਈ ਉਹ ਕੋਈ 2.5-3 ਘੰਟੇ ਉਹ ਜੰਮੂ ਤੋਂ ਕੋਈ ਥੋੜਾ ਬਾਹਰ ਇਲਾਕਾ ਉਹ ਰਾਤੀ ਲਾਈਟਾਂ ਚੱਲ ਪਈਆਂ ਔਰ ਇੰਨੀ ਲੰਮੀ ਘੋਲ ਚੱਲੀ ਉਹ ਇੱਥੇ ਉਸ ਟਾਈਮ ਕੋਈ ਛੜਾਂਦਾ ਹੀ ਨਹੀਂ ਸੀ ਹੈ ਨਾ ਰਾਤੀ ਦੀਆਂ ਫਿਰ ਟਰੈਕਟਰ ਲੈ ਆਏ ਲੋਕੀ ਇਹ ਉਹ ਤੇ ਉਹ ਫਿਰ ਉਹ ਕੋਈ 2.5-3 ਘੰਟੇ ਰਾਤ ਪੈ ਗਈ ਫਿਰ ਤੁਹਾਨੂੰ ਪਤਾ ਜਿੰਨੇ ਤੁਸੀਂ ਥੋੜੇ ਤਕੜੇ ਹੋਵੋ ਤੇ ਕਈ ਤੁਹਾਨੂੰ ਪਿਆਰ ਕਰਦੇ ਨੇ ਕਈ ਤੁਹਾਡੇ ਖਿਲਾਫ਼ ਹੁੰਦੇ ਉਹ ਖਿਲਾਫ਼ ਹੋਣ ਵਾਲੇ ਨੂੰ ਵੀ ਪਤਾ ਨਹੀਂ ਹੁੰਦਾ ਕਿ ਕਿਉਂ ਖਿਲਾਫ਼ ਨੇ ਠੀਕ ਹੈ ਠੀਕ ਹੈ ਕਿਉਂਕਿ ਕੋਈ ਵੀ ਇਨਸਾਨ ਜ਼ਰੂਰੀ ਪਹਿਲਵਾਨ ਕੋਈ ਵੀ ਕਿਸੇ ਫੀਲਡ 'ਚ ਅਗਰ ਕੋਈ ਬੰਦਾ ਰਾਈਜ਼ ਕਰੇਗਾ ਤੇ ਉਹਦੇ ਦੁਸ਼ਮਣ ਵੀ ਹੁੰਦੇ ਨੇ ਉਹਨੂੰ ਚਾਹਣ ਵਾਲੇ ਵੀ ਹੁੰਦੇ ਨੇ ਉਹ ਤਾਂ ਉਹਨੂੰ ਪਤਾ ਨਹੀਂ ਹੁੰਦਾ ਕਿ ਕੌਣ ਤੁਹਾਨੂੰ ਨਹੀਂ ਪਸੰਦ ਕਰਦਾ ਠੀਕ ਹੈ ਤਾਂ ਤੁਹਾਡਾ ਕੰਮ ਹੈ ਆਪਣਾ ਕੰਮ ਕਰਦੇ ਜਾਣਾ ਤੇ ਉਹਦਾ ਜੌਬ ਤੁਹਾਨੂੰ ਕੋਈ ਮਿਲੀ ਉਹ ਤਾਂ ਨਾਲ ਜਿੱਦਾਂ ਜੋਬ ਮੈਂ ਜੀ 89 ਚ ਮੈਂ ਜਦੋਂ ਪਹਿਲੀ ਵਾਰ ਸੀਨੀਅਰ ਚ ਫਸਟ ਆਇਆ ਦਿੱਲੀ ਚਾਵਲਾ ਕੈਂਪ ਠੀਕ ਹੈ ਉਹ ਮੇਰਾ ਪਹਿਲੀ ਵਾਰ ਹੀ ਮੈਂ ਨੈਸ਼ਨਲ ਚ ਗਿਆ ਸੀ ਖੇਲਣ ਠੀਕ ਹੈ ਜੀ
ਤੇ ਉਹ ਦਿੱਲੀ ਵਿੱਚ ਵੀ ਮੈਨੂੰ ਕੋਈ ਜੋੜ ਹੀ ਨਾ ਲੱਗੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਕਿਹਾ ਇੰਨੀ ਫਿਟਨੈਸ ਮੈਂ ਉਹ ਜੀ ਇਹ ਉਹ ਹੈ ਉਹ ਹੈ ਜੀ ਆਰਮੀ ਹੈ ਇਹ ਹੈ ਪੰਜਾਬ ਹੈ ਹਰਿਆਣਾ ਉਹ ਮੈਨੂੰ ਲੱਗੇ ਕੁਛ ਨਹੀਂ ਹੈ ਕਿ ਮੈਂ ਜਿਹੜਾ ਆਇਆ ਉਹਨੂੰ ਮਰੋੜ ਦਿਆਂ ਬਿਲਕੁਲ ਜਿਸ ਟਾਈਮ ਬੰਦੇ ਨੂੰ ਉਹ ਵਾਲੀ ਸਟੇਜ ਹੁੰਦੀ ਹੈ ਹਰ ਬੰਦਾ ਕਹਿੰਦਾ ਮੈਨੂੰ ਜਾਬ ਕਰਾਂ ਜਪਾਨ ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀ ਤੇ ਓਹਦੇ ਵਿਚ ਇੱਕ ਦੋ ਵਾਰ ਪਹਿਲੇ ਵੀ ਮੈਂ ਸਿਲੈਕਟ ਹੋਇਆ ਇੱਕ ਵਾਰ ਮੇਰੇ ਇਗਜ਼ਾਮ ਆ ਗਏ ਤਾਂ ਨੀ ਜਾਣ ਹੋਇਆ ਲੇਕਿਨ ਉਸ ਟਾਈਮ ਮੇਰੀ ਜਿਹੜੀ ਕੁਸ਼ਤੀ ਹੋਈ ਉਹ ਹੋਈ ਸੀ ਮੈਂ ਉਪਰਾ ਇੱਕ ਵੇਟ ਛੱਡ ਕੇ ਲੜਿਆ ਉਪਰ ਉਸ ਟਾਈਮ ਨਾ ਮੈਂ 100 ਕਿਲੋ ਚ ਲੜਿਆ ਜਦ ਉਹ ਕੁਸ਼ਤੀ ਹੋਈ ਸੀ ਪੰਨਾ ਲਾਲ ਜਾਨਦਾਰ ਵੀ ਹੈ ਸੀ ਤੇ ਉਸ ਟਾਈਮ ਥੋੜਾ ਕਾਸ਼ਨ ਦਾ ਜਿਆਦਾ ਹੁੰਦਾ ਸੀ ਕਿ 3 ਕਾਸ਼ਨ ਦਿਓ ਤੇ ਕਿਸੇ ਨੂੰ ਬਾਹਰ ਨਿਕਾਲਣ ਪਹਿਲਵਾਨ ਜਿਲੇ ਦਿਖਦੇ ਕਿ ਨਹੀਂ ਕੋਈ ਜ਼ੋਰ ਚੱਲ ਰਿਹਾ ਕਾਸ਼ਨ ਨਾਲ ਹੀ 3 ਕਾਸ਼ਨ ਲੈ ਕੇ ਦੂਜੇ ਨੂੰ ਵਿਨਰ ਹੋ ਜਾਂਦੇ ਉਸ ਤਰ੍ਹਾਂ ਹੀ ਜਿਲੇ ਮੇਰਾ ਉਹਦੇ ਨਾਲ ਫਾਈਨਲ ਟਰਾਇਲ ਹੋ ਰਹੀ ਸੀ ਕੁਸ਼ਤੀ ਤੇ ਏਸ਼ੀਅਨ ਚੈਂਪੀਅਨਸ਼ਿਪ ਜਾਣੀ ਸੀ ਜਪਾਨ ਤੇ ਉਹ ਉਹਨੇ ਪਹਿਲੇ 1 ਕਾਸ਼ਨ ਲਿਆ ਉਹਨੂੰ ਲੱਗਾ ਕਿ ਇਹ ਕੋਈ ਹੋਇਆ ਕਿ ਮੈਂ ਨਵਾਂ ਤੇ ਮੈਂ ਚਲੋ ਫਿਰ ਉਹਨੇ 1 ਕਾਸ਼ਨ ਲੈ ਲਿਆ ਫਿਰ ਮੈਂ ਕਿਹਾ ਇੱਕ ਤੋਂ ਗਿਆ ਫਿਰ ਦੂਸਰਾ ਲੈ ਲਿਆ ਠੀਕ ਹੈ ਜੀ ਉਹਦੇ ਬਾਅਦ ਥੋੜਾ ਉਹਨੂੰ ਓਵਰ ਕੌਨਫੀਡੈਂਟ ਹੋ ਗਿਆ ਜਾਂ ਕੀ ਹੋ ਗਿਆ ਉਹ ਫੇਰ ਲਗਾ ਧੱਕਣ ਮੈਨੂੰ ਤੇ ਢਾਕ ਮੇਰੀ ਅੱਗੇ ਥੋੜੀ ਸਟਰਾਂਗ ਸੀ ਤੇ ਦਿੱਲੀ ਤੀਸਰੇ ਵਾਰੀ ਆਇਆ ਤੇ ਮੈਂ ਉੱਥੇ ਹੀ ਮਾਰੀ ਦੇ ਸੈਂਟਰ ਸੀ ਉਹ ਫਿਰ ਮੈਂ ਦਵਾ ਹੀ ਲਿਆ ਉੱਥੇ ਹਿੱਲਣ ਨਹੀਂ ਦਿੱਤਾ ਇਹ ਹੈ ਕਿ ਉੱਥੇ ਮੈਂ ਸਿਲੈਕਟ ਹੋ ਗਿਆ ਉਹਦੇ ਬਾਅਦ ਫਿਰ ਅਸੀਂ ਚਲੇ ਗਏ ਜਪਾਨ ਤੇ ਹੁਣ ਤੇ ਚਲੋ ਏਸ਼ੀਅਨ ਚੈਂਪੀਅਨਸ਼ਿਪ ਚ ਚਾਰ ਮੈਡਲ ਹੁੰਦੇ ਬ੍ਰੋਂਜ਼ 2 ਹੁੰਦੇ ਠੀਕ ਹੈ ਤੇ ਉੱਥੇ ਮੇਰੀ ਕਾਫੀਆਂ ਕੁਸ਼ਤੀਆਂ ਆਈਆਂ ਈਰਾਨ ਨਾਲ ਚਾਈਨਾ ਦਾ ਫਿਰ ਮੈਂ 3-4 ਕੁਸ਼ਤੀਆਂ ਜਿੱਤੇ ਉੱਥੇ ਫਿਰ ਮੈਂ 4th ਤੇ ਮੇਰਾ ਈਰਾਨ ਆਨੇ ਨਾਲ ਹੋਈ ਸੀ ਤੇ ਮੈਂ 4th ਆਇਆ ਸੀ ਏਸ਼ੀਅਨ ਚੈਂਪੀਅਨਸ਼ਿਪ ਚ ਇੱਥੇ ਜਪਾਨ ਚ ਠੀਕ ਹੈ ਉਹਦੇ ਬਾਅਦ ਫਿਰ ਕਾਫੀ ਦੇਰ ਲਗਾਤਾਰ ਲੱਗਦਾ ਰਿਹਾ ਕਿੰਨੇ ਕੁ ਅੰਦਾਜ਼ਾ ਟੂਰ ਲੱਗੇ ਹੈ ਕਿੰਨੇ ਕੁ ਜਣੇ ਮੇਰੇ ਕੋਈ 8 ਟੂਰ ਲੱਗੇ ਸੀ ਅੱਠ ਤੁਹਾਨੂੰ ਕੋਈ ਅਵਾਰਡ ਦਿੱਤਾ ਆਪਣੀ ਗੌਰਮੈਂਟ ਨੇ ਜਿਵੇਂ ਉਸ ਟਾਈਮ ਜਿਹੜਾ ਅਰਜਨ ਅਵਾਰਡ ਜਾਂ ਮਾਨ ਰਣਜੀਤ ਸਿੰਘ ਅਰਜਨ ਅਵਾਰਡ ਮੇਰਾ ਸਟੇਟ ਚ ਰਿਕਮੈਂਡ ਹੋਇਆ ਸੀ ਹਾਂਜੀ ਤੇ ਬਾਕੀ ਸਟੇਟ ਅਵਾਰਡ ਸਾਡੀ ਸਟੇਟ ਦਾ ਸ਼ੇਰੇ ਕਸ਼ਮੀਰ ਅਵਾਰਡ ਮੈਨੂੰ ਮਿਲਿਆ ਸੀ ਠੀਕ ਹੈ ਜੀ ਫਿਰ ਇੱਕ ਸਟੇਟ ਅਵਾਰਡ ਹੈ JNK ਦਾ ਜਿਹੜਾ ਸਭ ਤੋਂ ਹਾਈਐਸਟ ਅਵਾਰਡ ਹੈ ਉਹ ਮਿਲਿਆ ਸੀ ਉਹ ਤੁਹਾਡੇ ਇਧਰੋਂ ਮਿਲਿਆ ਹਾਂ ਤੇ 2-3 ਵਾਰ ਮੇਰਾ ਇਥੋਂ ਸਾਡੀ ਸਟੇਟ ਨੇ ਰਿਕਮੈਂਡ ਵੀ ਕੀਤਾ ਮੈਨੂੰ ਅਰਜਨ ਅਵਾਰਡ ਲਈ ਹਾਂਜੀ ਲੇਕਿਨ ਉਹ ਇਹਨਾਂ JNK ਜਿਸੀ ਅਸੀਂ ਕੋਈ ਇੰਨੀ ਜ਼ਿਆਦਾ ਸਾਡੀ ਪੁੱਛ ਹੈ ਨਹੀਂ ਸੀ ਨਾ ਹੀ ਕਿਸੇ ਨੂੰ ਪਤਾ ਸੀ ਜੰਮੂ ਕਸ਼ਮੀਰ ਦਾ ਕੀ ਇੰਨਾ ਅੱਛਾ ਕੋਈ ਨਿਕਲ ਸਕਦਾ ਬੰਦਾ ਉਥੋਂ ਤੇ ਹੁਣ ਤਾਂ ਚਲੋ ਸਪੋਰਟਸ ਦਾ ਥੋੜਾ ਜਿਹਾ ਹੋ ਗਿਆ ਤੇ ਉਹ ਫਿਰ ਉੱਥੇ ਜਾ ਕੇ ਤੋ ਉਸ ਤਰ੍ਹਾਂ ਕਮੇਟੀ ਵਗੈਰਾ ਹੁੰਦੀ ਹੈ ਜਿਹੜਾ ਕਿ ਨਹੀਂ ਆਇਆ ਨੰਬਰ ਲੇਕਿਨ ਕਾਫੀ ਚਾਂਸਸ ਸੀ ਕਿ ਉਸ ਟਾਈਮ ਮੈਨੂੰ ਮਿਲਣਾ ਚਾਹੀਦਾ ਸੀ ਤੁਸੀਂ ਫਿਰ ਜਿਹੜੇ ਪਹਿਲਵਾਨ ਕਰਦੇ ਮੈਰਿਜ ਕਰਾਈ ਹੈ ਕਿ ਬਾਅਦ ਚ
ਨਹੀਂ ਆਲਮੋਸਟ ਮੈਂ ਫਿਰ ਜਿਲ੍ਹੇ 95 ਦੇ ਵਿੱਚ ਮੈਂ ਫਿਰ J&K ਪੁਲਿਸ ਚ ਆ ਗਿਆ ਐਜ਼ ਏ ਇਨਸਪੈਕਟਰ। ਅੱਛਾ ਉੱਥੋਂ ਤੁਹਾਨੂੰ ਸਿੱਧੇ ਰੱਖ ਲਿਆ? ਹਾਂ ਸਿੱਧੇ ਇਨਸਪੈਕਟਰ ਆ ਗਿਆ ਕਿਉਂਕਿ ਸਾਡੀ ਸਟੇਟ ਦੇ ਵਿੱਚ ਕੋਈ ਉਹਨਾਂ ਨੇ ਕਿਸੇ ਬੰਦੇ ਲਗਾਏ ਸੀ ਕੋਈ ਹੋਰ ਗੇਮ ਦੇ। ਠੀਕ ਹੈ ਜੀ। ਤੇ ਉਹਨਾਂ ਦਾ ਮੈਰਿਟ ਇੰਨਾ ਨਹੀਂ ਸੀ ਤਾਂ ਮੈਨੂੰ ਲੱਗਿਆ ਕਿ ਬਾਈ ਅਗਰ ਉਹ ਹੋ ਸਕਦਾ ਤੇ ਮੈਂ ਕਿਉਂ ਨਹੀਂ ਹੈ। ਪੁਲਿਸ ਚ ਆਉਣ ਲੱਗ ਪਿਆ ਸੀ ਤੇ ਪੁਲਿਸ ਦੇਖੋ ਮੇਰਾ ਬਚਪਨ ਤਾਂ ਹੀ ਮੈਨੂੰ ਸ਼ੌਂਕ ਇਹ ਵੀ ਸੀ ਤੁਸੀਂ ਮੰਨਣਾ ਨਹੀਂ ਹੈਗਾ ਮੇਰਾ ਜਿਹੜਾ ਟਿਵੜਾ ਸੀ ਨਾ ਜਿਸਦਾ ਟੇਵਾ ਹੁੰਦਾ ਸਾਰਾ ਟੀਵੀਆਂ ਦੇ ਵਿੱਚ ਮੇਰੇ ਲਿਖਿਆ ਦਾ ਸੀ ਇਹ ਹਮਾਰੇ ਪੁਲਿਸ ਅਫਸਰ ਬਣੇਗਾ। ਆਲਰੇਡੀ ਉਹ ਤਾਂ ਬਣੇ ਆ ਨਾ। ਨਹੀਂ ਉਹ ਮੈਂ ਜਿਸ ਟਾਈਮ ਰੇਲ ਦੇ ਵਿੱਚ ਗਿਆ ਰੇਲਵੇ ਚ ਤਾਂ ਮੈਨੂੰ ਲੱਗਿਆ ਕਿ ਟੇਵੇ ਦੇ ਜਿਹੜੇ ਐਵੇਂ ਕਹਾਣੀ ਬਣਾ ਦਿੱਤੀ ਤਾਂ ਚਲੋ ਪਤਾ ਨੀ ਕੀ ਲੱਗਾ। ਲੇਕਿਨ ਉਹ ਮੈਂ ਦੇਖੋ ਐਸੇ ਮੁਕੱਦਰ ਐਸਾ ਮੇਰਾ ਸਟਾਰ ਸੀ ਕਿ ਮੈਂ 1995 ਦੇ ਵਿੱਚ ਰੇਲਵੇ ਛੱਡ ਕੇ ਤੇ ਪੁਲਿਸ ਚ ਮੈਂ ਐਜ਼ ਇੰਸਪੈਕਟਰ ਆ ਗਿਆ। ਉਹ ਦੇਖੋ ਤੁਸੀਂ ਕੀ ਵੱਡੀ ਗੱਲ ਸਿੱਧਾ ਰੱਖਿਆ ਉਹਨਾਂ ਨੇ ਸਿੱਧਾ ਮੈਂ ਇੰਸਪੈਕਟਰ ਆ ਗਿਆ ਤੇ ਫਿਰ ਉਹਦੇ ਬਾਅਦ ਮੈਂ 5 ਸਾਲ ਪੂਰੇ 5 ਸਾਲ ਚ ਮੈਂ DSP ਬਣ ਗਿਆ। DSP 2002-2000 ਮਾਰਚ ਦੇ ਵਿੱਚ ਮੈਂ DSP ਰਹਿੰਦਾ। ਤੁਸੀਂ SSP ਹੋ? ਮੈਂ ਹੁਣ SSP ਹਾਂ J&K ਪੁਲਿਸ ਦੇ। ਇੱਥੇ ਕਿੰਨਾ ਟਾਈਮ ਹੋ ਗਿਆ ਹੁਣ ਇੱਥੇ? SSP ਹਾਂਜੀ ਹਾਂਜੀ SSP ਮੈਂ ਬਣਿਆ 2020 ਦਾ, ਮੈਨੂੰ 4 ਸਾਲ ਹੋ ਗਏ SSP ਬਣਦੇ। ਹਾਂ ਤਾਂ ਹੁਣ ਜਿਹੜਾ ਸਾਡਾ ਗ੍ਰੇਡ ਆ ਕਾਫੀ ਹਾਈ ਗ੍ਰੇਡ ਹੈ। ਦੋ ਬੇਟੇ ਆ ਮੇਰੇ, ਇੱਕ ਡਾਕਟਰ ਹੈ, ਇੱਕ ਮੇਰਾ ਬੇਟਾ ਇੰਜੀਨੀਅਰ ਆਪਣੇ ਲਾ ਕਰ ਰਿਹਾ ਇਸ ਟਾਈਮ 4th year ਚ ਪਟਿਆਲੇ ਹੈ, ਨੈਸ਼ਨਲ ਲਾ ਯੂਨੀਵਰਸਿਟੀ ਚ ਉੱਥੇ ਹੈ। ਵੈਰੀ ਗੁੱਡ। ਤੇ ਦੂਸਰਾ ਤਿਆਰੀ ਕਰ ਰਿਹਾ ਹੁਣ ਅੱਗੇ ਉਪਰਾਲੇ ਦਾ। ਤੁਸੀਂ ਫਿਰ ਪੂਰਾ ਭਲਵਾਨੀ ਵੱਲ ਨੂੰ ਨਹੀਂ ਲਾਇਓ ਗਾ ਫਿਰ? ਭਲਵਾਨੀ ਫਿਰ ਦੇਖੋ ਜਦੋਂ ਤੁਸੀਂ ਅਫਸਰੀ ਚਲੇ ਗਏ ਫਿਰ ਆਪਣਾ ਟਾਈਮ ਨੀ ਸਾਨੂੰ ਮਿਲਿਆ ਕਿ ਇੰਨਾ ਫ੍ਰੀ ਟਾਈਮ ਨੀ ਮਿਲਿਆ ਕਿਉਂਕਿ ਪੁਲਿਸ ਦੀ ਜਾਬ ਤੁਹਾਨੂੰ ਪਤਾ ਕਾਫੀ ਐਕਟਿਵ ਹੈ ਤੇ ਤੁਸੀਂ ਕੰਮ ਵੀ ਕਰਨਾ ਹੈ। ਹੁਣ ਕੰਨੇ ਮੈਂ ਰਿਹਾ ਫੀਲਡ ਚ, ਜਿਵੇਂ ਮੈਂ ਪੁਲਿਸ ਚ ਆਇਆ ਮੈਂ ਮੈਕਸੀਮਮ ਕੋਸ਼ਿਸ਼ ਕੀਤੀ ਕਿ ਮੈਂ ਪੁਲਿਸ ਦਾ ਕੰਮ ਵੀ ਕਰਾਂ। ਸਿਰਫ ਇਹ ਨਹੀਂ ਕਿ ਮੈਂ ਪਹਿਲਵਾਨੀ ਨਾਲ ਹੀ, ਕਈ ਹੁੰਦਾ ਸੀ ਕਿ ਲੋਕੀ ਪਹਿਲਵਾਨੀ ਟੀਮ ਨਾਲ ਅਟੈਚ ਹੋ ਜਾਣਗੇ ਤੇ ਨਾ ਦੇ, ਲੇਕਿਨ ਮੈਂ ਫੀਲਡ ਚ ਵੀ ਰਿਹਾ, ਮੈਂ ਕਾਫੀ ਜਿੰਨੇ ਵੀ ਜੰਮੂ ਦੇ ਨਹੀਂ ਆਪਣਾ ਕੰਮ ਕੀਤਾ ਜੋ ਜੋ ਡਿਪਾਰਟਮੈਂਟ ਨੇ ਰਿਸਪਾਂਸੀਬਿਲਟੀ ਜਾਂ ਗੌਰਮੈਂਟ ਨਾਲ ਦੀ ਨਾਲ। ਤੁਸੀਂ ਫਿਰ ਰੈਸਲਿੰਗ ਕਰਦੇ ਸੀ ਕਿ ਨਹੀਂ? ਉਹਦੇ ਬਾਅਦ ਰੈਸਲਿੰਗ ਨਹੀਂ ਕੀਤੀ ਫਿਰ, ਉਹ ਇੱਕ ਦੋ ਵਾਰੀ ਮੈਂ ਫਿਰ ਉਹਦੇ ਬਾਅਦ ਗਿਆ ਇੱਕ ਵਾਰੀ ਇੱਥੇ ਗਿਆ ਸੀ ਇੱਥੇ ਕੀ ਕਹਿੰਦੇ ਉਹਨੂੰ ਹੰਗਰੀ ਗਏ ਸੀ ਇੱਕ ਵਾਰੀ ਉਹ ਵੈਟਰਨ ਲੜਨ, ਇੱਕ ਵਾਰੀ ਤੁਰਕੀ ਗਏ ਆ ਉਹਦੇ ਬਾਅਦ। ਠੀਕ ਹੈ ਜੀ। ਤੇ ਉਹ ਫਿਰ ਇਸ ਤਰ੍ਹਾਂ ਗਿਆ ਬਈ ਚਲੋ ਪੂਰਾ ਟੀਮ ਲੈ ਕੇ ਆ, ਲੇਕਿਨ ਜਿਹੜਾ ਸਹੀ ਜਿਹੜਾ ਟਾਈਮ ਸੀ ਜਿਹੜਾ ਪੀਕ ਟਾਈਮ ਜਿਹੜਾ ਸੀ ਉਹ ਜਿੰਨੀ ਦੇਰ ਤੱਕ ਮੈਂ ਟ੍ਰੇਨਿੰਗ ਨਹੀਂ ਕੀਤੀ ਨਾ ਉਹਦੇ ਪਹਿਲੇ ਹੀ ਆ। ਤਾਂ ਉਹ ਸ਼ੇਅਰ ਜਿਹੜੀ ਕੋਈ ਘੋਲ ਕਰੋ ਜਿਹੜੀ ਤੁਹਾਨੂੰ ਬਹੁਤ ਵਧੀਆ ਲੱਗਦੀ ਆ ਵੀ ਕਿਆ ਬਾਤਾਂ ਵਾਲੀ ਇਹਨਾਂ? ਦੇਖੋ ਜੀ ਸਾਰੀਆਂ ਮੇਰੇ ਲਈ ਸਾਰੀਆਂ ਲੋਕੀ ਦੱਸ ਸਕਦੇ ਨੇ ਬਾਈ ਕਿਹੜੀ ਘੋਲ ਤੁਹਾਨੂੰ ਜਿਹੜੀ ਮਨ ਤੇ ਲੱਗੀ ਆ ਵੀ ਹਾਂ ਵੀ ਕਿਆ ਬਾਤਾਂ ਸੀ ਘੋਲ ਹੋਈ ਆ? ਨਹੀਂ ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਆਪਣੇ ਆਪਣੇ ਘਰ ਵੀ ਗੱਲ ਕਰਨਾ ਕਿ ਅਸੀਂ ਜਿਸ ਹਿਸਾਬ ਦੀ ਅੱਜ ਦੀ ਡੇਟ ਚ ਸਪੋਰਟਸ ਚ ਗੌਰਮੈਂਟ ਜਿਹੜੀ ਅੱਜ ਵਾਲੀ ਗੌਰਮੈਂਟ ਹੈ ਤੁਸੀਂ ਦੇਖੋ ਨਾ ਕਿੱਥੇ ਮੋਦੀ ਜੀ ਸਾਡੇ ਪ੍ਰਾਈਮ ਮਿਨਿਸਟਰ ਕਿੱਥੇ ਲੈ ਗਏ ਅੱਜ ਦੀ ਡੇਟ ਚ ਸਪੋਰਟਸ ਪਲੇਅਰ ਇੰਨਾ ਇੰਨਾ ਪੈਸਾ ਆ ਰਿਹਾ ਇੰਨਾ ਨਾਮ ਇੰਨੀ ਰਿਕੋਗਨੇਸ਼ਨ ਹੈ। ਉਸ ਟਾਈਮ ਤੇ ਥੋੜਾ ਜਿਹਾ ਉਹ ਵੀ ਕੰਜੂਸੀ ਕਰਦੇ ਸੀ ਜਾਂ ਕੀ ਸੀ ਜਾਂ ਇੰਨਾ ਉਹ ਦੌਰ ਨਹੀਂ ਸੀ ਵੈਸਾ, ਲੇਕਿਨ ਅੱਜ ਦੀ ਡੇਟ ਚ ਅਸੀਂ ਅਗਰ ਹੁੰਦੇ ਤੇ ਫਿਰ ਛੱਡਣੀ ਨੀ ਸੀ ਪਹਿਲਵਾਨੀ, ਫਿਰ ਛੱਡਣੀ ਹੋਣੀ ਸੀ ਛੱਡਣੀ ਤੇ ਚਲੋ ਉਸ ਟਾਈਮ ਮੈਂ ਕੋਈ 30 ਕਾਫੀ 10-15 ਸਾਲ ਤੇ ਮੈਂ ਪੂਰਾ ਆਪਣਾ ਕੰਟੀਨਿਊ ਕੀਤਾ 15 ਸਾਲ ਦੀ ਮੇਰੀ ਆਈ ਹੈ, ਫਿਰ ਇਹ ਕਿ ਅਸੀਂ ਹੋਰ ਜ਼ਿਆਦਾ ਬੈਟਰ ਰਿਜ਼ਲਟ ਦੇ ਸਕਦੇ ਸੀ। ਤੁਸੀਂ ਪ੍ਰਧਾਨ ਵੀ ਰਹੇ ਆ ਇੰਡੀਆ ਦੇ, ਉਹ ਕਿਹੜੇ? ਹਾਂ ਮੈਂ 2011 ਚ ਫਿਰ ਵੋਟਾਂ ਪਈਆਂ ਪ੍ਰੋਪਰ? ਹਾਂ ਪ੍ਰੋਪਰ ਵੋਟਾਂ ਪਈਆਂ 2011 ਚ ਮੈਂ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦਾ ਪ੍ਰੈਜ਼ੀਡੈਂਟ ਰਿਹਾ। ਅਗੇਂਸਟ ਤੁਹਾਡੇ ਕਿਹੜੇ ਕਿਹੜੇ ਖੜੇ ਸੀ? ਪ੍ਰੈਜ਼ੀਡੈਂਟ ਲਈ ਤਾਂ ਕਰਤਾਰ ਪਹਿਲਵਾਨ ਸੀ ਜਿਹੜੇ ਬੜੇ ਵੱਡੇ ਪਹਿਲਵਾਨ ਆਪਣੇ ਸਾਡੇ ਹਿੰਦੁਸਤਾਨ ਦੇ ਪੰਜਾਬ ਦੇ,
ਕਵੀ ਕੰਮ ਕੀਤਾ ਸੀ ਤੇ ਬਾਕੀ ਇਹੀ ਜੀ ਐਂਡ ਕੇ ਦੇ ਵਿੱਚ ਵੀ ਕੋਸ਼ਿਸ਼ ਕਰਨੇ ਆ ਕਿ ਬੱਚੇ ਨਿਕਲਣ ਹੁਣ ਵੀ ਜਿਸ ਤਰ੍ਹਾਂ ਨੈਸ਼ਨਲ ਹੋ ਰਹੀ ਹਨ ਤੇ ਉਹਦੇ ਵਿੱਚ ਵੀ ਸਾਡਾ ਬ੍ਰੋਂਜ਼ ਮੈਡਲ ਆ ਰਿਹਾ ਕਾਫੀ ਹੁਣ ਤਾਂ ਦੰਗਲ ਹੀ ਬਹੁਤ ਪੈਸਾ ਮਿਲ ਰਿਹਾ ਅੱਜ ਦੀ ਡੇਟ ਚ ਤੁਸੀਂ ਦੇਖੋ ਕਿ ਅੱਜ ਦੀ ਡੇਟ ਚ ਜਿਹੜੇ ਟਾਪ ਦੇ ਪਹਿਲਵਾਨ ਜਾਂ ਵੱਡੀ ਮਾਲੀ ਦੇ ਪਹਿਲਵਾਨ ਉਹਦੇ ਕਰੋੜਾਂ ਚ ਕਮਾਉਂਦੇ ਨੇ ਸਾਲ ਦਾ ਉਸ ਟਾਈਮ ਇੰਨਾ ਨਹੀਂ ਸੀ ਹੈ ਉਸ ਟਾਈਮ ਤੁਸੀਂ ਬਹੁਤ ਹੀ ਜਿੰਨਾ ਮਰਜ਼ੀ ਜ਼ੋਰ ਲਾ ਲਓ ਤੇ ਤੁਹਾਡਾ ਚਲੋ ਅੱਛਾ ਇੱਕ ਟਾਈਮ ਨਿਕਲ ਜਾਂਦਾ ਪੈਸਾ ਵੀ ਨਹੀਂ ਸੀ ਇੰਨਾ ਅੱਜ ਦੀ ਡੇਟ ਚ ਤੁਸੀਂ ਦੇਖੋ ਨਾ ਕਿ ਟਾਪ ਦੇ ਪਹਿਲਵਾਨ ਜਾਂ ਵੱਡੀ ਮਾਲੀ ਕੀ ਹੈ ਕਿਸ ਤਰ੍ਹਾਂ ਕਿਸ ਹਿਸਾਬ ਦਾ ਉੱਚੀ ਗੱਲ ਹੈ ਕਿਉਂਕਿ ਮਿਹਨਤ ਇੰਨੀ ਕਰਕੇ ਅਗਰ ਤੁਹਾਨੂੰ ਕੁਛ ਰਿਜ਼ਲਟ ਮਿਲਾ ਅਸੀਂ ਤਾਂ ਕਹਿੰਦੇ ਕਿ ਅੱਜ ਦੇ ਬੱਚੇ ਜਿਹੜੇ ਅੱਜ ਦੇ ਭਲਵਾਨ ਉਹ ਅੱਛੇ ਟਾਈਮ ਤੋਂ ਉਹਨਾਂ ਨੂੰ ਮਿਲ ਰਿਹਾ ਤੇ ਹੋਰ ਮਿਹਨਤ ਕਰਨਾ ਤਾਂ ਕਿ ਉਹ ਆਪਣਾ ਆਪਣੀ ਸਟੇਟ ਦਾ ਜਾਂ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਤੁਸੀਂ ਉਦੋਂ ਇੰਡੀਆ ਦੇ ਪ੍ਰਧਾਨ ਰਹੇ ਤੁਹਾਨੂੰ ਕੀ ਲੱਗਾ ਉਦੋਂ ਰੈਸਲਿੰਗ 'ਚ ਕੀ ਡਿਫਰੈਂਟ ਲੱਗਾ ਤੁਸੀਂ ਪੋਲੀਟਿਕਸ ਜ਼ਿਆਦਾ ਲੱਗੀ ਕਿੱਦਾਂ ਬਾਅਦ 'ਚ ਛੱਡਣ ਦਾ ਕੀ ਕਾਰਨ ਬਣਿਆ ਇਹਦਾ ਨਹੀਂ ਛੱਡਣ ਨਹੀਂ ਉਹਦੇ ਵਿੱਚ ਫਿਰ ਇਹ ਹੋ ਗਿਆ ਕਿ ਅਸੀਂ ਦੇਖੋ ਅਸੀਂ ਆਪਣੀ ਤਰਫਾਂ ਜਿੰਨੀ ਕੋਸ਼ਿਸ਼ ਕੀਤੀ ਹੈ ਜਿਹੜੀ ਓਲੰਪਿਕਸ ਆਪਣੇ ਜਪਾਨ ਆਪਣੇ ਲੰਡਨ ਓਲੰਪਿਕਸ ਵੀ ਗਏ ਫਿਰ ਉਸ ਟਾਈਮ ਉਹ ਸੁਸ਼ੀਲ ਕੁਮਾਰ ਦਾ ਵੀ ਮੈਡਲ ਆਇਆ ਜੇ ਉਹ ਜੋ ਅਸੀਂ ਕਰ ਸਕਦੇ ਸੀ ਆਪਣੀ ਤਰਫਾਂ ਅਸੀਂ ਕੀਤਾ ਬਿਲਕੁਲ ਕੀਤਾ ਉਹਦੇ ਬਾਅਦ ਫਿਰ ਤੁਹਾਨੂੰ ਪਤਾ ਵਿੱਚ ਕਈ ਆਪੋਨੈਂਟ ਵੀ ਹੁੰਦੇ ਨੇ ਜਿਹੜੇ ਕਿ ਕੋਟਾਂ 'ਚ ਚਲੇ ਗਏ ਉਹਨਾਂ ਨੇ ਚੈਲੇਂਜ ਕਰ ਦਿੱਤਾ ਫਿਰ ਉਹ ਜਿਲ੍ਹੇ ਵੱਡੇ ਵੱਡੇ ਲੈਵਲ ਦੇ ਲੋਕੀ ਵਿੱਚ ਆ ਗਏ ਹਰਿਆਣਾ ਦੇ ਜਿਹੜੇ ਚੀਫ ਮਿਨਿਸਟਰ ਸੀ ਉਹਨਾਂ ਦਾ ਬੇਟਾ ਆ ਗਿਆ ਵਿੱਚ ਉਹ ਕਹਿੰਦਾ ਮੈਂ ਬਣਨਾ ਫਿਰ ਮੈਂ ਅਸੀਂ ਇੰਨੇ ਲੈਵਲ ਤੇ ਵੱਡੀ ਵੱਡੀ ਉਹਦੇ ਪਲੇਟਫਾਰਮ ਤੇ ਚਲਾ ਗਿਆ ਫਿਰ ਅਸੀਂ ਉਸ ਟਾਈਮ ਮੈਂ ਉਹੀ ਕੋਸ਼ਿਸ਼ ਕੀਤੀ ਕਿ ਅਸੀਂ ਥੋੜਾ ਪਿੱਛੇ ਹੀ ਹਟ ਜਾਈਏ ਕਿਉਂਕਿ ਇੰਨੇ ਵੱਡੇ ਪਲੇਟਫਾਰਮ ਤੇ ਤੁਸੀਂ ਲੜ ਨਹੀਂ ਸਕਦੇ ਕਿਉਂਕਿ ਸਾਡਾ ਅਸੀਂ ਪਲੇਅਰ ਆ ਸਪੋਰਟਸਮੈਨ ਆ ਕੁਸ਼ਤੀ ਨਾਲ ਅਸੀਂ ਪਿਆਰ ਕਰਦੇ ਹਾਂ ਤੇ ਅਸੀਂ ਉਸ ਗੁੱਸੇ ਦੇ ਲਈ ਅਸੀਂ ਗਏ ਸੀ ਤੁਹਾਨੂੰ ਪੂਰਾ ਇਸ ਟਾਈਮ ਵਰਲਡ ਦੇਖ ਰਿਹਾ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਤੁਹਾਨੂੰ ਪਹਿਲਵਾਨ ਦੇਖ ਰਹੇ ਆ ਜਾਂ ਹੋਰ ਮੈਂ ਦੇਖ ਰਿਹਾ ਕਿ ਮੈਂ ਜਿੰਨੇ ਵੀ ਮੇਰੇ ਪੁਰਾਣੇ ਯਾਰ ਦੋਸਤ ਪਹਿਲਵਾਨ ਨੇ ਮੈਂ ਕਈ ਵਾਰੀ ਮਿਲਣਾ ਕੈਨੇਡਾ ਗਿਆ ਸੀ ਵਿੱਚ ਫਿਰ ਅਮਰੀਕਾ 'ਚ ਨੇ ਸਾਰੇ ਮਿਲਦੇ ਨੂੰ ਸੁੱਚਾ ਪਹਿਲਵਾਨ ਜਿਹੜਾ ਕੋਚ ਹੈ ਰਾਜੂ ਹੈ ਅਮਰੀਕਾ 'ਚ ਹੈ ਉਹ ਹੋਰ ਵੀ ਆਪਣੇ ਕੀ ਨਾਂ ਦਾ ਸ਼ਿੰਗਾਰਾ ਹੈ ਤਜਿੰਦਰ ਹੈ ਸਾਰੇ ਆਪਣੇ ਦੋਸਤ ਹੀ ਯਾਰ ਹੀ ਨੇ ਦੌਲਤ ਪਹਿਲਵਾਨ ਦੌਲਤ ਹੈ ਅਸ਼ੋਕ ਸਾਰੇ ਇਹ ਕਿਉਂਕਿ ਅਸੀਂ ਹੁਣ ਜਿਲ੍ਹੇ ਅਸੀਂ ਮਿਲਣੇ ਆ ਅਸੀਂ ਥੋੜੀ ਥੋੜੀ ਇਹ ਯਾਦ ਕਰਦੇ ਹਾਂ ਕਿ ਮੈਂ ਤੈਨੂੰ ਢਾਇਆ ਜਾਂ ਉਹਨਾਂ ਮੈਂ ਅਸੀਂ ਉਹ ਇਸ ਤਰ੍ਹਾਂ ਹੀ ਸਾਰੇ ਇਕੱਠੇ ਹੁੰਦੇ ਸੀ ਬਾਅਦ 'ਚ ਸਾਰੇ ਆਪਾਂ ਫਰੈਂਡ ਆ ਜਿਹੜੀ ਲੜਾਈ ਉੱਨੀ ਹੀ ਕਿਆ ਉੱਨੀ ਹੀ ਲੜਾਈ ਹੈ ਜਿਲ੍ਹੇ ਜਿਲ੍ਹੇ ਤੁਸੀਂ ਬੈਠਦੇ ਹੋ ਉਹਦੇ ਬਾਅਦ ਵੈਸੇ ਵੀ ਅਸੀਂ ਧੀਰਾ ਦੇ ਮੈਂ ਬੜੀ ਕੁਸ਼ਤੀਆਂ ਲੜੀਆਂ ਬੜੇ ਦੰਗਲਾ 'ਚ ਵੀ ਲੜੇ ਛਿੰਝਾਂ ਲੜੇ ਬਾਹਰ ਵੀ ਲੜੇ ਲੇਕਿਨ ਇਸ ਤਰ੍ਹਾਂ ਅਸੀਂ ਬੜੇ ਯਾਰ ਸੀ ਦੋਨੋਂ ਇਵੇਂ ਅਸੀਂ ਇਕੱਠੇ ਕਈ ਵਾਰ ਘੁੰਮਣ ਜਾਣਾ ਦਿੱਲੀ ਜਾਏ ਕਈ ਛੁੱਟੀ ਵੱਲ ਹਲੇ ਵੀ ਮੇਰਾ ਯਾਰ ਹਲੇ ਵੀ ਮੈਸੇਜ ਅੰਦਰ ਅੰਦਰ ਭੋਲਾ ਪਹਿਲਵਾਨ ਸੀ ਉਹਦੇ ਨਾਲ ਬੜੀਆਂ ਕੁਸ਼ਤੀਆਂ ਹੋਈਆਂ ਉਹ ਵੀ ਆਪਣਾ ਯਾਰ ਦੋਸਤ ਸੀ ਕਾਫੀ ਇੱਜ਼ਤ ਕਰਦੇ ਆ ਉਹ ਮੇਰੀ ਕਰਦੇ ਮੈਂ ਉਹਨਾਂ ਦੀ ਕਰਨਾ ਸਾਰਿਆਂ ਦੀ ਚੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਅੱਜ ਦਾ ਮੈਸੇਜ ਕੀ ਦੇਣਾ ਚਾਹੁੰਦੇ ਮੈਂ ਮੈਸੇਜ ਇਹ ਦੇਣਾ ਚਾਹਾਂਗਾ ਕਿ ਜਿੰਨੇ ਵੀ ਪਹਿਲਵਾਨ ਅੱਜ ਦੀ ਡੇਟ 'ਚ ਉਹ ਮਿਹਨਤ ਕਰਨ ਔਰ ਹੋਰ ਮਿਹਨਤ ਕਰਨ ਕਿਉਂਕਿ ਇਸ ਵੇਲੇ ਬੜਾ ਬੈਸਟ ਟਾਈਮ ਹੈ ਗੌਰਮੈਂਟ ਆਫ ਇੰਡੀਆ ਮੋਦੀ ਜੀ ਸਾਡੀ ਜਿਹੜੀ ਇਹ ਵੀ ਬੜੇ ਪਰਟੀਕੁਲਰ ਨੇ ਕਿ ਜੈਸੇ ਜਿਸ ਤਰ੍ਹਾਂ ਹੁੰਦਾ ਸੀ ਪਹਿਲੇ ਸਪੋਰਟਸ ਪ੍ਰਾਇਰਟੀ ਨਹੀਂ ਹੁੰਦੀ ਸੀ ਅੱਜ ਦੀ ਡੇਟ 'ਚ ਸਾਡੇ ਇੱਕ ਪ੍ਰਾਇਰਟੀ ਹੈ ਪਹਿਲੇ ਲੋਕੀ ਕਹਿੰਦੇ ਸੀ ਬਈ ਪੜ੍ਹੋਗੇ ਲਿਖੋਗੇ ਤੋ ਬਣੋਗੇ ਨਵਾਬ ਖੇਲੋਗੇ ਕੁੱਦੋਗੇ ਹੋਗੇ ਖਰਾਬ ਮੈਂ ਸਮਝਣਾ ਕਿ ਹੁਣ ਉਲਟਾ ਅੱਜ ਦੀ ਡੇਟ 'ਚ ਅਗਰ ਬੰਦਾ ਖੇਲੇਗਾ ਪਲੇਅਰ ਅੱਛਾ ਹੋਏਗਾ ਹੁਣ ਤੁਸੀਂ ਦੇਖੋ ਓਲੰਪਿਕਸ 'ਚ ਮੈਡਲ ਆ ਗਏ ਅਥਲੈਟਿਕਸ ਮੈਡਲ ਹੈ ਬੈਡਮਿੰਟਨ 'ਚ ਰੈਸਲਿੰਗ 'ਚ ਤੇ ਹੈ ਹੀ ਰੈਸਲਿੰਗ 'ਚ ਤੇ ਹਰ ਵਾਰ ਦੋ ਤਿੰਨ ਮੈਡਲ ਆਉਂਦੇ ਤੇ ਉਹ ਅੱਜ ਦੀ ਡੇਟ 'ਚ ਕਿੰਨਾ ਉਹਨਾਂ ਦਾ ਨਾਂ ਹੈ ਕਿੰਨਾ ਉਹਨਾਂ ਦੀ ਫੈਮਿਲੀ ਦਾ ਨਾਂ ਹੈ ਉਹਨਾਂ ਦੇ ਪੂਰੇ ਤੇ ਇਸ ਕਰਕੇ ਮਿਹਨਤ ਕਰਨ ਤੇ ਆਪਣਾ ਇੱਕ ਟਾਰਗੇਟ ਲੈ ਕੇ ਚੱਲਣ ਕਿ ਟਾਰਗੇਟ ਉਸ ਤਰ੍ਹਾਂ ਲੈਣ ਕਿ ਭਾਈ ਮੈਂ ਓਲੰਪਿਕ 'ਚ ਮੈਡਲ ਲੈਣਾ ਤੇ ਮੈਂ ਉਮੀਦ ਕਰਾਂਗਾ ਕਿ ਉਹਨਾਂ ਦਾ ਅੱਜ ਦੀ ਜਿਸ ਦਾ ਜੋ ਦੌਰ ਅੱਜ ਦਾ ਉਹਨਾਂ ਦਾ ਚਾਂਸ ਵੀ ਹੈ ਕਿ ਉਹਨਾਂ ਦਾ ਟਾਰਗੇਟ ਪੂਰਾ ਵੀ ਹੋ ਸਕਦਾ ਤੇ ਲੇਕਿਨ ਬੇਸ਼ਰਤ ਹੈ ਕਿ ਮਿਹਨਤ ਬਹੁਤ ਜ਼ਰੂਰੀ ਹੈ ਅਗਰ ਉਹ ਮਿਹਨਤ ਕਰ ਦੇਣਗੇ ਤਾਂ ਉਹਦਾ ਉਹਨਾਂ ਨੂੰ ਰਿਜ਼ਲਟ ਵੀ ਮਿਲੇਗਾ ਹਾਂ ਉਹ ਮੈਂ ਆਪਣੇ ਬੇਟਿਆਂ ਨੂੰ ਵੀ ਕਹਿੰਦਾ ਹੋਰ ਵੀ ਕਿਸੇ ਨੂੰ ਕਹਿੰਦਾ ਕਿ ਚਾਹੇ ਉਹ ਕਿਸੇ ਫੀਲਡ 'ਚ ਮੈਂ ਨਹੀਂ ਕਹਿੰਦਾ ਕਿ ਪਹਿਲਵਾਨ ਹੀ ਹੋਣ ਅਗਰ ਕਿਸੇ ਵੀ ਫੀਲਡ 'ਚ ਤੁਸੀਂ ਉਹਦੇ 'ਚ ਐਕਸਟ੍ਰੀਮ 'ਤੇ ਜਾ ਕੇ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਉਹਦਾ ਰਿਜ਼ਲਟ ਜ਼ਰੂਰ ਮਿਲੇਗਾ।
ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਬਹੁਤ ਵਧੀਆ ਭਲਵਾਨੀ ਚ ਰੈਂਕ ਵੀ ਤੁਹਾਨੂੰ ਵਧੀਆ ਮਿਲਿਆ, ਤਾਂ ਤੁਸੀਂ ਸਾਡੇ ਨਾਲ ਏਦਾਂ ਬਣੇ ਰਿਹਾ ਕਰੋ, ਸਾਡੇ ਚੈਨਲ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੱਦਾਂ ਦੇ ਜਿਹੜੇ ਇੰਟਰਨੈਸ਼ਨਲ ਪਹਿਲਵਾਨ ਆ, ਅਸੀਂ ਤੁਹਾਡੇ ਰੂਬਰੂ ਕਰਿਆ ਕਰਾਂਗੇ। ਇਹਦੇ ਚ ਪਹਿਲਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸ਼ੁਕਰਗੁਜ਼ਾਰ ਆ।